ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖਬਰ ਹਰਪਲ ਇੰਡੀਆ ਦਾ YouTube ਚੈਨਲ। ਪਿਛਲੇ ਮਹੀਨੇ ਤੋਂ ਵਿਵਾਦਾਂ 'ਚ ਚੱਲ ਰਹੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਇਹਨੇ ਦਿਨੀ ਇੰਡੀਆ ਤੋਂ ਬਾਹਰ ਆਪਣੇ ਸ਼ੋਅ ਲਾ ਰਿਹਾ ਹੈ। ਸਿੱਧੂ ਮੂਸੇਵਾਲਾ ਆਪਣੀ ਬੇਬਾਕ ਭਾਸ਼ਾ ਕਰਕੇ ਅਕਸਰ ਹੀ ਸੁਰਖੀਆਂ 'ਚ ਰਹਿੰਦਾ ਹੈ ਕਿ ਇੰਡਸਟਰੀ ਦੇ ਹੀ ਕਈ ਲੋਕ ਉਸਦੇ ਐਂਟੀ ਵੀ ਹਨ, ਪਰ ਇਸਦੇ ਨਾਲ ਹੀ ਸਿੱਧੂ ਮੂਸੇਵਾਲਾ ਨੂੰ ਆਪਣੇ ਦਰਸ਼ਕਾਂ ਤੋਂ ਫੁੱਲ ਸਪੋਰਟ ਵੀ ਹੈ। ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਅੱਗ ਵਾਂਗੂ ਫੈਲ ਰਹੀ ਹੈ, ਜਿਸ ਵਿੱਚ ਸਿੱਧੂ ਮੂਸੇਵਾਲਾ ਸਟੇਜ 'ਤੇ ਆਪਣਾ ਸ਼ੋਅ ਲਾ ਰਿਹਾ ਹੁੰਦਾ ਹੈ ਅਤੇ ਇਸੇ ਦੌਰਾਨ ਇੱਕ ਨੌਜਵਾਨ ਤੇਜ਼ੀ ਨਾਲ ਸਟੇਜ 'ਤੇ ਆਉਂਦਾ ਹੈ ਅਤੇ ਹਮਲਾਵਰ ਹੁੰਦੇ ਹੋਏ ਸਿੱਧੂ ਮੂਸੇਵਾਲਾ ਨੂੰ ਜੰਮਾ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉੱਥੇ ਮੌਜੂਦ ਬਾਉਂਸਰ ਨੌਜਵਾਨ ਨੂੰ ਕਾਬੂ ਵਿੱਚ ਕਰ ਲੈਂਦੇ ਨੇ। ਸਿੱਧੂ ਮੂਸੇਵਾਲਾ ਇਸੇ ਦੌਰਾਨ ਕਹਿੰਦਾ ਸੁਣਾਈ ਦਿੰਦਾ ਹੈ ਕਿ ਇਸ ਕਰਕੇ ਹੀ ਸਾਨੂੰ ਬਾਉਂਸਰ ਰੱਖਣੇ ਪੈਂਦੇ ਨੇ, ਇਹ ਕੋਈ ਉਖਰੀ ਮਾਰਨ ਵਾਸਤੇ ਨਹੀਂ ਰੱਖੇ ਹੋਏ। ਤੁਸੀਂ ਵੀ ਦੇਖੋ ਇਹ ਵੀਡੀਓ। ਕਿਉਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਨਾ, ਹਰੇਕ ਫੈਨ ਗਲਤ ਕਲਾਕਾਰ ਨਹੀਂ ਹੁੰਦਾ। ਆਪਾਂ ਛੱਤਾਂ ਤਾਂ ਮਾਣ ਲੱਗ ਰਹੇ ਹਾਂ, ਸਾਰਾ ਫੋਕਰਾ ਪੁਰਾਣਾ ਆਹ ਚੀਜ਼ਾਂ ਕਰਕੇ ਡਰ ਜਾਂਦੇ, ਹੋਰ ਕੁਛ ਨਹੀਂ। ਸਮਝਿਆ ਕਰੋ ਮੈਂ ਰੋਕਦਾ ਚੰਗੀ ਤਰ੍ਹਾਂ ਖਾਤਰਦਾਰੀ ਕੀਤੀ ਗਈ ਹੈ। ਬਿਊਰੋ ਰਿਪੋਰਟ, ਖਬਰ ਹਰਪਲ ਇੰਡੀਆ ਲਈ।